ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਟੈਕਨੀਕਲ ਸਾਹਿਬ ਦੇ ਵਿੱਚ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਜਲਦੀ ਸਬਸਕ੍ਰਾਈਬਰ ਵਾਲਾ ਬਟਨ ਦਬਾ ਦਿਓ ਤੇ ਨਾਲ ਹੀ ਬੈਲ ਵਾਲਾ ਬਟਨ ਵੀ ਦਬਾ ਦਿਓ ਤਾਂ ਜੋ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਗਰਮੀਆਂ ਦਾ ਮੌਸਮ ਆ ਚੁੱਕਾ ਹੈ ਅਤੇ ਗਰਮੀਆਂ ਵਿੱਚ ਘਰਾਂ ਵਿੱਚ ਇੱਕ ਹੀ ਚੀਜ਼ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਪੈਂਦੀ ਹੈ ਤੇ ਉਹ ਹੈ ਬਿਜਲੀ ਵਾਲਾ ਬੋਰਡ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਘਰ ਵਿੱਚ ਇਹ ਬੋਰਡ ਕਿਵੇਂ ਬਣਾ ਸਕਦੇ ਹਾਂ। ਤਾਂ ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਮੈਂ ਇੱਕ 3 ਪਲੱਗ ਤੇ 3 ਸਵਿੱਚਾਂ ਵਾਲਾ ਬਾਕਸ ਲਿਆ ਹੈ ਤੇ ਉਸ ਵਿੱਚ ਪਲੱਗ ਅਤੇ ਸਵਿੱਚਾਂ ਨੂੰ ਚੰਗੀ ਤਰ੍ਹਾਂ ਕੱਸ ਲਿਆ ਹੈ ਤੇ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਸ ਦੇ ਕਨੈਕਸ਼ਨ ਕਰਾਂਗੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਪਲੱਗ ਵਿੱਚ ਇੱਕ ਜਗ੍ਹਾ L ਲਿਖਿਆ ਹੋਇਆ ਤੇ ਦੂਸਰੇ ਪੁਆਇੰਟ ਤੇ N ਲਿਖਿਆ ਹੋਇਆ। ਦੋਸਤੋ, ਇਸ ਦਾ L ਵਾਲਾ ਪੁਆਇੰਟ ਮਤਲਬ ਲਾਈਨ, N ਵਾਲਾ ਪੁਆਇੰਟ ਮਤਲਬ ਨਿਊਟਰਲ ਹੁੰਦਾ ਤੇ ਇਹ ਪੁਆਇੰਟ ਜਿਹੜਾ ਇਹ ਅਰਥ ਦਾ ਪੁਆਇੰਟ ਹੁੰਦਾ ਹੈ। ਇਸੇ ਤਰ੍ਹਾਂ ਸਵਿਚ ਦੇ ਵੀ 2 ਪੁਆਇੰਟ ਹੁੰਦੇ ਹਨ। ਸਭ ਤੋਂ ਪਹਿਲਾਂ ਤੁਸੀਂ N ਵਾਲੇ ਪੁਆਇੰਟ ਤੋਂ ਇੱਕ ਤਾਰ ਲਗਾਣੀ ਹੈ ਤੇ ਉਹ ਸਵਿਚ ਨੂੰ ਲਗਾ ਦੇਣੀ ਹੈ। ਇਸੇ ਤਰ੍ਹਾਂ ਦੂਸਰੇ ਪਲੱਗ ਤੇ ਵੀ L ਵਾਲੇ ਤੇ ਲਗਾ ਕੇ ਸਵਿਚ ਨੂੰ ਲਗਾ ਦੇਣੀ ਹੈ। ਇਸੇ ਤਰ੍ਹਾਂ ਤੀਸਰੇ ਤੇ ਉਸ ਤੋਂ ਬਾਅਦ ਦੋਸਤੋ ਇਸ ਤਰ੍ਹਾਂ ਆਪਾਂ ਤਾਰ ਲਵਾਂਗੇ। ਦੇਖ ਸਕਦੇ ਹੋ ਨਿਊਟਰਲ ਇੱਥੋਂ ਲਗਾ ਕੇ ਅਗਲੇ ਪਲੱਗ ਦੀ ਨਿਊਟਰਲ ਤੇ ਲਗਾ ਦੇਣੀ ਹੈ। फिर यही तार ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਤਿੰਨੇ ਪਲੱਗਾਂ ਦੇ ਨਿਊਟਰਲ ਪੁਆਇੰਟ ਨੂੰ ਆਪਸ ਵਿੱਚ ਹੀ ਸ਼ਾਰਟ ਕਰ ਦਿੱਤਾ ਹੈ। ਇਸ ਤੋਂ ਬਾਅਦ ਆਪਾਂ ਇੱਕ ਹੋਰ ਵਾਇਰ ਦਾ ਪੀਸ ਲਵਾਂਗੇ ਇਸ ਤਰ੍ਹਾਂ ਤੇ ਉਸ ਨੂੰ ਸਵਿਚ ਦੇ ਇਸ ਹਿੱਸੇ ਤੇ ਲਗਾਵਾਂਗੇ। इसी तरह तिन्ने स्विचां ਨੂੰ ਆਪਾਂ ਆਪਸ ਵਿੱਚ ਸ਼ਾਰਟ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਦੋਸਤੋ, ਇੱਥੇ ਆਪਾਂ ਸਵਿਚ ਦੇ ਤਿੰਨਾਂ ਪੁਆਇੰਟਾਂ ਨੂੰ ਆਪਸ ਵਿੱਚ ਹੀ ਸ਼ਾਰਟ ਕਰ ਲਿਆ। ਹੁਣ ਆਪਾਂ ਇੱਕ ਮੇਨ ਵਾਇਰ ਲਵਾਂਗੇ ਇਸ ਤਰ੍ਹਾਂ ਦੇਖੋ। ਉਸਦੇ ਇੱਕ ਸਿਰੇ ਨੂੰ ਸਵਿਚ ਦੇ ਨਿਚਲੇ ਪੁਆਇੰਟ ਤੇ ਦੇਣਾ।
ਦੋਸਤੋ ਇਹਨੂੰ ਚੰਗੀ ਤਰ੍ਹਾਂ ਟਾਈਟ ਕਰ ਲੈਣਾ। ਜੇਕਰ ਕਨੈਕਸ਼ਨ ਲੂਜ਼ ਰਹੇਗਾ ਤਾਂ ਤੁਹਾਡਾ ਬੋਰਡ ਜਲਦੀ ਹੀ ਸੜ ਜਾਂਦਾ। ਇਸੇ ਤਰ੍ਹਾਂ ਦੂਸਰੇ ਸਿਰੇ ਨੂੰ ਪਲੱਗ ਵਿੱਚ ਨਿਊਟਰਲ ਵਾਲੀ ਜਗ੍ਹਾ ਲਗਾ ਦੇਣਾ। ਤੁਸੀਂ ਦੇਖ ਸਕਦੇ ਹੋ ਇਹਨੂੰ ਚੰਗੀ ਤਰ੍ਹਾਂ ਜੁਆਇੰਟ ਕਰਕੇ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕਨੈਕਸ਼ਨ ਹੋ ਚੁੱਕੇ ਨੇ ਤੇ ਹੁਣ ਆਪਾਂ ਬੋਰਡ ਨੂੰ ਫਿੱਟ ਕਰਾਂਗੇ। ਤੋਂ ਅੰਦਰਲੀ ਸਾਈਡ ਤੁਸੀਂ ਇਸ ਤਰ੍ਹਾਂ ਇੱਕ ਗੱਠ ਮਾਰ ਲੈਣੀ ਹੈ ਤਾਂ ਜੋ ਤੁਹਾਡੇ ਕਨੈਕਸ਼ਨ ਤਾਰ ਖਿੱਚਣ ਤੇ ਨਿਕਲ ਨਾ ਜਾਣ। ਉਸ ਤੋਂ ਬਾਅਦ ਆਪਾਂ ਇਸ ਨੂੰ ਫਿੱਟ ਕਰਦੇ ਹਾਂ। ਹਾਂਜੀ ਦੋਸਤੋ, ਤੇ ਬੋਰਡ ਬਣ ਕੇ ਬਿਲਕੁਲ ਰੈਡੀ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਚਲਾ ਕੇ ਦੇਖਦੇ ਹਾਂ। ਬੋਰਡ ਨੂੰ ਮੈਂ ਆਪਣੇ ਪਲੱਗ ਦੇ ਨਾਲ ਕਨੈਕਟ ਕਰ ਲਿਆ ਹੈ ਤੇ ਆਪਾਂ ਇਹ ਮਸ਼ੀਨ ਇਸ ਵਿੱਚ ਲਗਾ ਕੇ ਚਲਾ ਕੇ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ